ਫਰੀਦਕੋਟ ਤੋਂ ਸਾਬਕਾ ਵਿਧਾਇਕ ਕੁਸ਼ਲਦੀਪ ਸਿੰਘ ਕਿੱਕੀ ਢਿੱਲੋਂ ਤੋਂ ਅੱਜ ਫਿਰ ਕੀਤੀ ਗਈ ਵਿਜੀਲੈਂਸ ਵਿਭਾਗ ਨੇ ਪੁੱਛਗਿੱਛ। ਕਰੀਬ ਇੱਕ ਘੰਟੇ ਤੱਕ ਕੀਤੀ ਗਈ ਸਾਬਕਾ ਵਿਧਾਇਕ ਤੋਂ ਪੁੱਛਗਿੱਛ। ਵਿਰੋਧੀ ਧਿਰ ਦੀ ਆਵਾਜ਼ ਨੂੰ ਦਬਾਉਣ ਲਈ ਕਰ ਰਹੀ ਹੈ ਪਰੇਸ਼ਾਨ ਕੁਲਦੀਪ ਸਿੰਘ ਢਿੱਲੋਂ ਦਾ ਕਹਿਣਾ ਹੈ ਪੰਜਾਬ ਦੀਆਂ ਸਾਰੀਆਂ ਸਿਆਸੀ ਪਾਰਟੀਆਂ ਨੂੰ ਸਿਰਫ ਕਾਂਗਰਸ ਪਾਰਟੀ ਤੋਂ ਡਰ। ਕੁਲਦੀਪ ਸਿੰਘ ਢਿੱਲੋਂ ਨੇ ਇਸ ਬਾਰੇ ਗੱਲਬਾਤ ਕੀਤੀ। ਦੂਜੀਆਂ ਪਾਰਟੀਆਂ ਤਾਂ ਉਮੀਦਵਾਰ ਵੀ ਸਾਡੇ ਤੋਂ ਉਧਾਰੇ ਮੰਗ ਰਹੀਆਂ ਨੇ, ਇਹ ਕਹਿਣਾ ਹੈ ਕੁਲਦੀਪ ਸਿੰਘ ਢਿੱਲੋਂ ਦਾ। ਕੁਲਦੀਪ ਸਿੰਘ ਢਿੱਲੋਂ ਫਰੀਦਕੋਟ ਤੋਂ ਸਾਬਕਾ ਕਾਂਗਰਸੀ ਵਿਧਾਇਕ। ਵਿਜੀਲੈਂਸ ਵਿਭਾਗ ਵੱਲੋਂ ਅੱਜ ਤੀਜੀ ਵਾਰ ਪੁੱਛਗਿੱਛ ਕੀਤੀ ਗਈ ਹੈ। ਪੁੱਛਗਿੱਛ ਵਿਜੀਲੈਂਸ ਦੇ ਫਰੀਦਕੋਟ ਸਥਿਤ ਦਫ਼ਤਰ ਵਿਖੇ ਕਰੀਬ ਇੱਕ ਘੰਟੇ ਤੱਕ ਚੱਲੀ। ਜ਼ਿਕਰਯੋਗ ਹੈ ਕੁਲਦੀਪ ਸਿੰਘ ਕੁਸ਼ਲਦੀਪ ਸਿੰਘ ਕਿੱਕੀ ਢਿੱਲੋਂ ਖਿਲਾਫ਼ ਆਮਦਨ ਤੋਂ ਵੱਧ ਜਾਇਦਾਦ ਬਣਾਉਣ ਨੂੰ ਲੈ ਕੇ ਵਿਜੀਲੈਂਸ ਵਿਭਾਗ ਫਰੀਦਕੋਟ ਵੱਲੋਂ ਜਾਂਚ ਕੀਤੀ ਜਾ ਰਹੀ ਸੀ, ਜਿਸ ਦੇ ਚੱਲਦੇ ਇਸ ਤੋਂ ਪਹਿਲਾਂ ਦੋ ਵਾਰ ਵਿਜੀਲੈਂਸ ਵਿਭਾਗ ਕਿੱਕੀ ਕੋਲੋਂ ਪੁੱਛਗਿੱਛ ਕਰ ਚੁੱਕਿਆ ਹੈ। ਇਸ ਮੌਕੇ ਗੱਲਬਾਤ ਕਰਦਿਆਂ ਕੁਸ਼ਲਦੀਪ ਸਿੰਘ ਢਿੱਲੋਂ ਨੇ ਕਿਹਾ ਕਿ ਸਰਕਾਰ ਵਿਰੋਧੀ ਧਿਰ ਦੀ ਆਵਾਜ਼ ਨੂੰ ਦਬਾਉਣਾ ਚਾਹੁੰਦੀ ਹੈ, ਇਸੇ ਲਈ ਕਾਂਗਰਸੀ ਆਗੂਆਂ ਖਿਲਾਫ਼ ਅਜਿਹੀਆਂ ਕਾਰਵਾਈਆਂ ਕੀਤੀਆਂ ਜਾ ਰਹੀਆਂ ਹਨ। ਉਹਨਾਂ ਇੱਕ ਸਵਾਲ ਦੇ ਜਵਾਬ ਵਿੱਚ ਇਹ ਕਿਹਾ ਕਿ ਇੰਨੀ ਦਿਨੀ ਸਾਰੀਆਂ ਹੀ ਰਾਜਨੀਤਿਕ ਪਾਰਟੀਆਂ ਨੂੰ ਕਾਂਗਰਸ ਤੋਂ ਡਰ ਲੱਗ ਰਿਹਾ ਹੈ, ਇਸੇ ਕਰਕੇ ਹਰੇਕ ਪਾਰਟੀ ਦੀ ਗੱਲ ਹੈ ਕਾਂਗਰਸ ਤੋਂ ਸ਼ੁਰੂ ਹੋ ਕੇ ਕਾਂਗਰਸ 'ਤੇ ਹੀ ਆ ਕੇ ਖਤਮ ਹੋ ਜਾਂਦੀ ਹੈ। ਉਹਨਾਂ ਕਿਹਾ ਕਿ ਜਲੰਧਰ ਜ਼ਿਮਨੀ ਚੋਣ ਵਿੱਚ ਕਾਂਗਰਸ ਪਾਰਟੀ ਰਿਕਾਰਡ ਤੋੜ। ਅੱਜ ਵਿਜੀਲੈਂਸ DSP ਸਾਹਿਬ ਨੇ ਬੁਲਾਇਆ ਸੀ, ਜਿਹੜਾ ਕੋਈ ਇੱਕ ਕਿਸੇ ਨੇ ਐਪਲੀਕੇਸ਼ਨ ਦਿੱਤੀ ਹੈ ਉਹਦੇ 'ਤੇ ਇਹ ਜਿਹੜਾ ਪੁੱਛਗਿੱਛ ਕਰ ਰਹੇ ਹੈ ਉਹਦੇ ਪ੍ਰਤੀ। ਇਹ ਕੁਛ ਜਿਹੜੀ ਮੇਰੀ ਇਨਕਮ ਹੈ ਜਾਂ ਜਿਹੜੀਆਂ ਮੇਰੀਆਂ ਕੋਈ ਪ੍ਰੋਪਰਟੀਜ਼ ਹੈ ਜਿਹੜੀਆਂ ਆਲਰੇਡੀ ਡਿਕਲੇਅਰਡ ਹੈ, ਡਿਕਲੇਅਰਡ ਤੋਂ ਮਤਲਬ ਇਹ ਹੈ ਕਿ ਜਿਹੜੇ ਮੇਰਾ ਇਲੈਕਸ਼ਨ ਐਫੀਡੇਵਿਟ ਨੇ 2017 2022 ਜਾਂ ਮੇਰੀਆਂ ਸਾਰੀਆਂ ਇਨਕਮ ਟੈਕਸ ਰਿਟਰਨਸ ਨੇ ਜਿਹੜੀਆਂ ਸਾਰੀਆਂ ਉਹਨਾਂ ਵਿੱਚ ਡਿਕਲੇਅਰਡ ਪ੍ਰੋਪਰਟੀਜ਼ ਨੇ, ਜਿਹੜੀਆਂ ਮੇਰੀਆਂ ਜੱਗ ਜਾਹਰ ਪ੍ਰੋਪਰਟੀਜ਼ ਨੇ ਉਹਨਾਂ ਬਾਰੇ ਪੁੱਛਣਾ ਚਾਹੁੰਦੇ ਸੀਗੇ। ਸੋ ਉਹ ਇਨਫੋਰਮੇਸ਼ਨ ਇਹਨਾਂ ਨੂੰ ਦਿੱਤੀ ਹੈ, ਬਾਕੀ ਜੋ ਕੁਛ ਇਹ ਕਾਗਜ਼ ਚਾਹੁੰਦੇ ਸੀ ਉਹ ਕਾਗਜ਼ ਦਿੱਤੇ ਹੈ, ਉਹ ਅੱਗੇ ਪੜਚੋਲ ਕਰ ਲੈਣੀ ਹੈ। ਦੂਜੇ ਪਾਸੇ ਚੰਦਨੀ ਸੰਨੀ ਨੂੰ ਵੀ ਜਿਹੜਾ ਵਿਜੀਲੈਂਸ ਵੱਲੋਂ ਬੁਲਾਇਆ ਗਿਆ ਹੈਗਾ, ਇਹਨੂੰ ਲੈ ਕੇ ਕੀ ਕਹਿਣਾ ਤੁਹਾਡਾ ਕਿ ਸਰਕਾਰ ਦੀ ਕੀ ਮਨਸ਼ਾ ਹੈਗੀ ਹੈ? ਦੇਖੋ, ਮਨਸ਼ਾ ਬਾਰੇ ਤਾਂ ਮੈਂ ਕੀ ਕਹਿ ਸਕਦਾ, ਮਨਸ਼ਾ ਤਾਂ ਹੁਣ ਜੱਗ ਜਾਹਰੀ ਹੈ, ਪਰ ਮੈਂ ਇੱਕ ਗੱਲ ਕਹਿਣਾ ਚਾਹੁੰਦਾ ਕਿ ਮੈਂ ਸਮਝਦਾ ਹਾਂ ਕਿਤੇ ਨਾ ਕਿਤੇ ਇਹ ਓਪੋਜੀਸ਼ਨ ਦੀ ਜਿਹੜੀ ਆਵਾਜ਼ ਹੈ ਉਹਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ। ਪਿਛਲੇ ਦਿਨ ਗਰੇਵਾਲ ਸਾਹਿਬ ਇੱਥੇ ਫਰੀਦਕੋਟ ਆਏ ਸੀਗੇ BJP ਦੇ, ਉਹਨਾਂ ਦਾ ਕਹਿਣਾ ਸੀ ਕਿ ਕਾਂਗਰਸ ਦੀ ਆਪਸੀ ਵਿੱਚ ਹੀ ਲੜਾਈ ਹੋਈ ਪਈ ਹੈ, ਕਿਉਂਕਿ ਹੁਣ ਸਿੱਧੂ ਵੀ ਆ ਗਿਆ ਕਿ ਉਹਦੇ ਨਾਲ ਕੋਈ ਆਪਸੀ ਜਿਹੜੀ ਖਿੱਚੋਤਾਣ ਕਾਂਗਰਸ ਪਈ ਹੈ ਉਹਦਾ ਕੋਈ ਆਧਾਰ ਨਹੀਂ ਰਹਿ ਗਿਆ ਕਾਂਗਰਸ ਦਾ। ਦੇਖੋ, ਮੈਨੂੰ ਇੱਕ ਗੱਲ ਸਮਝ ਨਹੀਂ ਆਉਂਦੀ ਕਿ ਸਾਰਿਆਂ ਦੀ ਕੋਸ਼ਿਸ਼ ਇਹ ਹੈ ਕਿ ਕਾਂਗਰਸ ਦੀ ਲੜਾਈ ਹੈ ਜੀ, ਕਾਂਗਰਸ ਦਾ ਆਧਾਰ ਖਤਮ ਹੋ ਗਿਆ ਜੀ, ਪਰ ਜਦੋਂ ਕੋਈ ਵੀ ਲੀਡਰ ਚਾਹੇ BJP ਦਾ ਚਾਹੇ ਆਮ ਆਦਮੀ ਪਾਰਟੀ ਦਾ ਚਾਹੇ ਸ਼੍ਰੋਮਣੀ ਅਕਾਲੀ ਦਲ ਦਾ ਉਹ ਗੱਲ ਕਰਦਾ ਪ੍ਰੈਸ ਦੇ ਸਾਹਮਣੇ, ਉਹ ਗੱਲ ਕਾਂਗਰਸ ਤੋਂ ਸ਼ੁਰੂ ਕਰਦਾ ਅਤੇ ਕਾਂਗਰਸ ਹੀ ਖਤਮ ਕਰਦਾ। ਇੱਥੋਂ ਤੁਸੀਂ ਆਪ ਸਿਆਣੇ ਹੋ ਜਾਂ ਲੋਕ ਸਿਆਣੇ ਹੈ, ਕਿਉਂਕਿ ਉਹ ਸਾਰੇ ਜਿਹੜੇ ਅੰਦਰੋਂ ਅੰਦਰ ਡਰਦੀ ਕਾਂਗਰਸ ਤੋਂ ਹੈ, ਕਿਉਂਕਿ ਉਹਨਾਂ ਨੂੰ ਪਤਾ ਆਧਾਰ ਵੀ ਕਾਂਗਰਸ ਦਾ, ਲੋਕਾਂ ਨੂੰ ਯਕੀਨ ਵੀ ਕਾਂਗਰਸ 'ਤੇ ਹੈ। ਠੀਕ ਹੈ, ਪਿਛਲੇ ਸਮੇਂ 'ਚ ਲੋਕਾਂ ਨੇ ਵੋਟਾਂ ਪਾਈਆਂ ਬਦਲਾਵ ਲਿਆਉਣ ਵਾਸਤੇ, ਇੱਕ ਬਹੁਤ ਵੱਡਾ ਨਾਰਾ ਸੀ ਕਿ ਬਦਲਾਵ ਲੈ ਕੇ ਆਉਣਾ ਅਤੇ ਸਿਰਫ ਇੱਕ ਮੌਕਾ ਦਿਓ, ਲੋਕਾਂ ਨੇ ਉਸ ਕਰਕੇ ਵੋਟਾਂ ਪਾਤੀਆਂ। ਕਾਂਗਰਸ ਬੇਨ ਓਪੋਜੀਸ਼ਨ ਪਾਰਟੀ ਹੈ, ਪਰ ਲੋਕਾਂ ਨੂੰ ਕਾਂਗਰਸ ਤੋਂ ਬਹੁਤ ਵੱਡੀ ਉਮੀਦ ਹੈ। ਸੋ ਮੇਰੀ ਸਾਰਾ ਬਾਕੀ ਪਾਰਟੀਆਂ ਦੇ ਲੀਡਰਾਂ ਨੂੰ ਬੇਨਤੀ ਹੈ ਕਿ ਤੁਸੀਂ ਧਿਆਨ ਆਪਦੀਆਂ ਪਾਰਟੀਆਂ 'ਤੇ ਦਿਓ, ਤੁਸੀਂ ਸਾਡੇ ਬਾਰੇ ਕਿਉਂ ਇੰਨਾ ਫਿਕਰਮੰਦ ਹੋ? ਅਸੀਂ ਸਾਰੇ ਇਕੱਠੇ ਹਾਂ, ਰਲ ਕੇ ਲੜਾਈ ਲੜਾਂਗੇ ਅਤੇ ਦੁਬਾਰ ਤੋਂ ਤਕੜੇ ਹੋ ਕੇ ਅਸੀਂ ਪੰਜਾਬ ਵਿੱਚ ਇੱਕ ਬਹੁਤ ਵਧੀਆ ਕਾਂਗਰਸ ਪਾਰਟੀ ਓਪੋਜੀਸ਼ਨ ਦਾ ਰੋਲ ਪਲੇ ਕਰੇਗੀ। ਕੋਈ ਲੜਾਈ ਨਹੀਂ, ਕੋਈ ਰੌਲਾ ਨਹੀਂ, ਸਾਰੇ ਇਕੱਠੇ ਹੈ, ਜਲੰਧਰ ਇਲੈਕਸ਼ਨ ਵਿੱਚ ਸਾਰੇ ਮਿਹਨਤ ਕਰ ਰਹੇ ਹੈ। ਸੋ ਇਹੀ ਮੇਰੀ ਬੇਨਤੀ ਹੈ। ਦੂਜੀ ਗੱਲ ਇਹ ਹੈ, ਤੁਸੀਂ ਇੱਥੋਂ ਤੱਕ ਦੇਖ ਲਓ ਕਿ ਪਾਰਟੀਆਂ ਨੂੰ ਤਾਂ ਕੈਂਡੀਡੇਟ ਨਹੀਂ ਲੱਭ ਰਹੇ, ਕਾਂਗਰਸ ਤੋਂ ਉਧਾਰੇ ਲੈ ਕੇ ਜਾਣੇ ਪੈਂਦੇ, ਕੈਂਡੀਡੇਟ ਤੁਹਾਡੇ ਸਾਹਮਣੇ ਆ ਗਿਆ ਅਤੇ ਜਦੋਂ ਕੈਂਡੀਡੇਟ ਸਾਡੇ ਤੋਂ ਲੈਣੇ, ਬੰਦੇ ਸਾਡੇ ਤੋੜਨੇ, ਜਿੰਨੀ ਦੇਰ ਤਾਂ ਉਹ ਵੀ ਬੰਦਾ ਕਾਂਗਰਸ 'ਚ ਹੈ ਉਹ ਮਾੜਾ ਬੰਦਾ, ਅਤੇ ਜਦੋਂ ਚਲੇ ਜਾਵੇ ਉਹ ਬਹੁਤ ਵਧੀਆ ਬੰਦਾ, ਉਹਦੇ ਨਾਲ ਦਾ ਕਮਾਲ ਦਾ ਬੰਦਾ ਕੋਈ ਨਹੀਂ। ਸੋ ਤੁਸੀਂ ਦੇਖ ਲਓ ਕਿ ਕਾਂਗਰਸ ਕਿੰਨੀ ਜਾਨ ਹੈ, ਕੈਂਡੀਡੇਟ ਵੀ ਸਾਡੇ ਤੋਂ ਲੈਣੇ ਸਾਰੀ ਪਾਰਟੀਆਂ ਨੇ, ਚਾਹੇ BJP ਹੈ
ਉਹ ਕਦੀ ਚੰਨੀ ਸਾਹਿਬ ਮਗਰ ਫਿਰਦੀ ਹੈ, ਕਦੇ ਦੂਜੀ ਆ ਉਹ ਹੋਰ ਕਿਸੇ ਮਗਰ ਫਿਰਦੀ ਹੈ। ਕੈਂਡੀਡੇਟ ਵੀ ਕਾਂਗਰਸ ਤੋਂ, ਨਿੰਦਣਾ ਵੀ ਕਾਂਗਰਸ ਨੂੰ, ਫਿਕਰ ਵੀ ਕਾਂਗਰਸ ਤੋਂ। ਤੋ ਇੱਥੋਂ ਹੀ ਤੁਹਾਨੂੰ ਆਪ ਸਾਰਿਆਂ ਨੂੰ ਜਾਇਜ਼ਾ ਲੱਗਦਾ ਕਾਂਗਰਸ ਕਿੱਡੀ ਮਜ਼ਬੂਤ ਪਾਰਟੀ। ਅੱਜ ਕੋਈ ਇਹਨੂੰ ਦੁਬਾਰਾ ਤੁਹਾਨੂੰ ਬੁਲਾਇਆ ਸੀ ਕੋਈ? ਜਿਹੜਾ ਤਹਿਕੀਕਾਤ ਕਰ ਰਹੇ ਹੈ, ਇਹ ਤਹਿਕੀਕਾਤ ਕਰਦੇ ਹੁੰਦੇ ਆ ਕਿ ਜਿਹੜੀ ਕੋਈ ਮੇਰੀ ਇਨਕਮ ਹੈ ਜਾਂ ਮੇਰੀ ਕੋਈ ਪ੍ਰੋਪਰਟੀਜ਼ ਹੈ ਉਹ ਕੀ ਹੈ, ਅਤੇ ਮੈਂ ਕਾਗਜ਼ਾਂ 'ਚ ਕੀ ਕੁਛ ਸ਼ੋਅ ਕੀਤਾ। ਮੈਂ ਪਹਿਲੇ ਦਿਨ ਵੀ ਤੁਹਾਨੂੰ ਬੇਨਤੀ ਕੀਤੀ ਸੀ, ਮੈਂ ਅੱਜ ਫਿਰ ਕਰਨਾ ਕਿ ਜੋ ਕੁਛ ਮੇਰੇ ਕੋਲ ਹੈ ਉਹ ਸਭ ਕੁਛ ਔਨ ਪੇਪਰ ਹੈ, ਸਭ ਕੁਛ ਵਾਈਟ ਵਿੱਚ ਹੈ। ਤੁਸੀਂ ਮੇਰੇ ਐਫੀਡੈਵਿਟ ਦੇਖ ਸਕਦੇ ਹੋ ਜਿਹੜੇ 2017 ਦੇ, 2022 ਦੇ ਜਿਹੜੇ ਮੈਂ ਇਲੈਕਸ਼ਨ ਦੇ ਭਰਦੇ, ਜਿਹੜੀਆਂ ਮੇਰੀਆਂ ਇਨਕਮ ਟੈਕਸ ਰਿਟਰਨ ਦੇਖ ਸਕਦੇ ਹੋ, ਤੁਹਾਨੂੰ ਸਭ ਕੁਛ ਉਹਦੇ ਵਿੱਚ ਮਿਲੇਗਾ। ਉਸ ਤੋਂ ਬਗੈਰ ਮੇਰੇ ਕੋਲ ਕੋਈ ਚੀਜ਼ ਵੀ ਨਹੀਂ ਹੈ। ਓਕੇ।